हाँ जी सत श्री अकाल जी सारिਆਂ ਨੂੰ। HM खड़ड़ा फार्म पिंड रोटी खास तहसील नाभा ਜ਼ਿਲ੍ਹਾ पटियाला जी। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਦੱਸਣ ਜਾ ਰਹੇ ਹਾਂ ਜੀ ਵੀ ਜੇ ਕਿਸੇ ਨੇ ਮੁਰਗਾ ਮੁਰਗੀ ਚੂਚਾ ਸੇਲ ਕਰਨਾ ਹੋਵੇ ਜੀ ਤੇ ਉਹ ਵੀ ਦੱਸ ਦਿਓ। ਆਪਣਾ ਟ੍ਰੇਡਿੰਗ ਦਾ ਵੀ ਕੰਮ ਹੈ ਜੀ। ਜੇ ਕਿਸੇ ਨੇ ਸੇਲ ਕਰਨਾ ਹੋਵੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨਵਰ ਜੀ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਕੰਟੈਕਟ ਨੰਬਰ ਹੈਗਾ ਜੀ 62 843 18882 98 149 92000 ਜੀ। ਧੰਨਵਾਦ ਜੀ।